अलैकुम। पंजाबी पीएमएस सीएमएस का लास्ट जो सैंडर टॉपिक है और जी पंजाबी बोली तो पिछोकड़ मोहम्मद आसिफ खान और लिखित है। इन्होंने ये बारे लिखे है तो असी इन्हों का ही कंसर्न जरा इन्हों का ही जी थीरी है पंजाबी बोली बारे उन्होंने ही कंसिडर करने हैं। होर भी लोगों की डेफिनेटली रिसर्च है, उन्होंने बड़ी ए उत्ते जो काम किया है यदा पिछोकड़ जानने वास्ते, पर जो ऑथेंटिक है ना वो मुहम्मद आसिफ खान और उन्होंने साढ़े कोर्स में भी यही शामिल है। अच्छा, थोड़े जे मुहम्मद आसिफ खान और भी उन्होंने निकी जी जात पा लेने हैं। अच्छा, तुसी जो तू शुरू करोगे ना ए पंजाबी बोली तो पिछोकड़ यदा सवाल तो जरूर आंदा है, तो अंडरस्टूड सी गल है, जरूर एक सवाल आंदा है 15 नंबर का ही होंगे। लसानियात या पिछोकड़, पर प्रेफरेबल की होंगे जी पिछोकड़ उत्ते जरूर सवाल आंदा है। तो मुहम्मद आसिफ खान और बारे सानू लिखना पैंदा है, थोड़ा जहा बारे भी गल करनी है। एक शेर है जी, मोती किसे सुहागन दी नथ दा हाँ, टुकड़ा किसे पंजाबन दी वंग दा हाँ। यह शेर तुसी लिख लियो जो तुसी पेपर ते सवाल अटैम्प्ट करन लगो। मुहम्मद आसिफ खान बारे क्या जानते जी, पंजाबी दे जुबान दे बड़े अदब दे जे है ना, पंजाबी अदब दे कदीम ते अजीम नसर निगार ने, नुमाया काम कीता इन्हां ने ते आखरी साह तोड़ी पंजाबी दा साथ दिता है। इन्हां ने मुहम्मद आसिफ खान और ने बड़ा वादे लई काम कीता है ते अपनी मेहनत जारी रखी है। पंजाबी जुबान की सेवा लई इन्हां ने तन मन धन वक्फ कर छड़िया। आप दी उच्च पदर दी अमली कोशिशां पारों ही पंजाबी जुबान ते अदब नूं फरोग भी मिलिया है। यह वजह है कि इन्हां दा शुमार पंजाबी ते उगे सुजे ते बड़े वड्डे वड्डे नामां विच होंदा है, जिन्हां उत्ते खुद पंजाबी नूं भी माण है। यह मुहम्मद आसिफ खान दा थोड़ा जिहा इंट्रोडक्शन सी। हुण जी इन्हां दे हयाती उत्ते जात पावांगे। जलंधर विच यह पैदा होए न 1929 विच। शुरू दी तालीम जिहड़ी है उन्हां ने जलंधर तों ही हासिल कीती है। फिर मुल्की वंड वेले इन्हां ने हिजरत करके लाहौर आन आबाद हुए ते लाहौर विच इन्हां ने फिर मुलाजमत कीती ते अपनी तालीम भी जारी रखी है। खान साहब जिहड़े सन उर्दू फारसी अंग्रेजी सिंधी हिंदी जापानी संस्कृत ते पश्तो जुबानां दे माहिर सन। कमकार बारे गल करिए ते जी, खान साहब ने 1960 विच पंजाबी रसाला पंजाबी अदब दे नां नाल जारी कीता सी। इन्हां दियां कुछ किताबां दे नां हैं ना जी, जंगे हिंद पंजाब आख्या बाबा फरीद ने, हीर दमूरत काफिया शाह हुसैन आख्या बुल्ले शाह ने, ते आख्या ख्वाजा फरीद ने। यह चंद लिखतां दे नां सन। 2000 विच जी इन्हां दी वफात हो गई है। हुण असी पंजाबी बोली दे पिछोकड़ वाले बारे गल करांगे। इहदे विच असी इह वी वेखांगे कि इहदा जिहड़ा नक नक्श है जी वो किस दौर विच ठीक होया, किहड़ियां जुबानां ते असर पिया है जी, पंजाबी उत्ते किन्ना जुबानां दा असर होया है ते किहड़ियां किहड़ियां इक साफ़तां तों नतर के सामने आई है। इहनां सारियां गुंझलां नूं असी कोशिश करांगे कि इस लैक्चर विच खोल सकां। हुण असीं पंजाबी बोली दी खोजकारी दा मुड़ लभांगे। कहा जांदा जी पंजाब दी धरती ते वन सवन्नियां तहज़ीबां दा परछावां रिहा है ते इहदी जिहड़ी लिखण पढ़न है ना वो भी 5000 वरे पुरानी है। क्यों जे पुरानी तारीख विच बहुत सारियां लेपां हर नवीं कौम जिहड़ी उह लागू करदी रही है, जिहदे मुहम्मद आसिफ खान ने ऐनुल हक फरीदकोटी नालों वक्त खोज कढ विखाए। बहुत सारे लोगों ने भी इहदी खोजकारी कीती है, जिवें इहदे विच मुहम्मद आसिफ खान दा भी बड़ा नाम है। ते मुहम्मद आसिफ खान और दा नज़रिया है कि जी पंजाबी जुबान जिहड़ी है उदों भी इत्थे बोली जाती सी जदों आरिया कौम इत्थे नहीं आई सी।
ਜਦੋਂ ਕਿ ਦੂਜਾ ਜਿਹੜਾ ਫਰੀਦਕੋਟੀ ਸਾਹਿਬ ਹੈ ਉਹ ਕਹਿੰਦੇ ਨੇ ਜੀ ਪੰਜਾਬੀ ਜ਼ੁਬਾਨ ਦੀਆਂ ਜੜ੍ਹਾਂ, ਇਹਦੇ ਵਿੱਚ ਉਹ ਕਹਿੰਦੇ ਨੇ ਕਿ ਗੈਰ ਆਰੀਆਈ ਨਜ਼ਰੀਏ ਜਿਹੜਾ ਹੈ ਨਾ, ਗੈਰ ਆਰੀਆਈ ਨਜ਼ਰੀਆ, ਉਹਨੂੰ ਇਹ ਰੱਦ ਕਰ ਦਿੰਦੇ ਨੇ। ਕਿਉਂ ਜੇ ਇੱਕ ਤਾਂ ਉਹ ਆਪਣੀ ਖੋਜ ਦੀ ਨੀਂਹ ਲਫ਼ਜ਼ਾਂ ਤੇ ਧਰਦੇ ਨੇ, ਜਦ ਕਿ ਲਫ਼ਜ਼ਾਲੀ ਜਿਹੜੀ ਸਾਂਝ ਹੈ ਨਾ ਉਹਦੀ ਲਸਾਨੀਆਤ ਵਿੱਚ ਕੋਈ ਅਹਿਮੀਅਤ ਨਹੀਂ ਹੁੰਦੀ। ਫਿਰ ਉਹਨਾਂ ਦਾ ਇਹ ਵੀ ਖਿਆਲ ਹੈ ਕਿ ਰਗਵੀਦ ਵਿੱਚ ਜ਼ਿਕਰ ਹੋਵੇ ਗੈਰ ਆਰੀਆਈ ਕਬੀਲਿਆਂ ਵੱਲ ਨਹੀਂ ਗਿਆ। ਤੇ ਦੂਜੇ ਪਾਸੇ ਇਹ ਵੀ ਹੈ ਕਿ ਉਹਨਾਂ ਨੇ ਵੇਦੀ, ਇਹ ਗੱਲ ਹੋ ਰਹੀ ਹੈ ਜੀ ਫਰੀਦਕੋਟੀ ਦੀ, ਠੀਕ ਹੈ, ਕਿ ਉਹ ਚਾਹੁੰਦੇ ਨੇ, ਉਹਨਾਂ ਨੇ ਗੈਰ ਆਰੀਆਈ ਨਜ਼ਰੀਏ ਨੂੰ ਰੱਦ ਕਰ ਦਿੱਤਾ ਹੈ। ਤੇ ਉਹ ਕਿਉਂ ਰੱਦ ਕੀਤਾ ਹੈ ਕਿ ਜੀ ਉਹ ਇਹਨਾਂ ਨੇ ਇੱਕ ਤੇ ਲਫ਼ਜ਼ਾਂ ਉੱਤੇ ਇਹਨਾਂ ਦੀ ਨੀਂਹ ਧਰੀ ਹੈ, ਆਪਣੀ ਖੋਜਕਾਰੀ ਦੀ ਇਹਨਾਂ ਨੇ ਨੀਂਹ ਲਫ਼ਜ਼ਾਂ ਉੱਤੇ ਧਰੀ ਹੈ ਕਿ ਜੀ ਲਫ਼ਜ਼ ਆਪਸ ਵਿੱਚ ਮਿਲਦੇ ਜੁਲਦੇ ਨੇ, ਜਿਵੇਂ ਆਰੀਆਈ ਜ਼ੁਬਾਨ ਵਿੱਚ ਲਫ਼ਜ਼ ਮਿਲਦੇ ਨੇ ਪੰਜਾਬੀ ਜ਼ੁਬਾਨ ਦੇ, ਸੰਸਕ੍ਰਿਤ ਵਿੱਚ ਮਿਲਦੇ ਨੇ ਆਪ ਵਰਨਸ਼ ਹੈ, ਪ੍ਰਾਕ੍ਰਿਤ ਹੈ। ਪਰ ਉਹ ਕਹਿੰਦੇ ਨੇ ਜੀ ਇਹਨਾਂ ਨੇ ਉਹਦੀ ਗ੍ਰਾਮਰੀ ਬੁਨਤਰਾਂ ਨੂੰ ਵੀ ਜਿਹੜਾ ਨਾ ਕਦੇ ਨਹੀਂ ਛੋਇਆ। ਸੰਸਕ੍ਰਿਤ, ਪ੍ਰਾਕ੍ਰਿਤ, ਆਪ ਵਰਨਸ਼, ਇਹ ਤਿੰਨ ਚਾਰ ਜ਼ੁਬਾਨਾਂ ਨੇ ਜਿਹਦੇ ਬਾਰੇ ਕਿਹਾ ਜਾਂਦਾ ਜੀ ਪੰਜਾਬੀ ਇਹਨਾਂ ਵਿੱਚੋਂ ਫੁੱਟੀ ਹੈ। ਪਰ ਕੀ ਖਿਆਲ ਇੱਥੇ ਉਹਨਾਂ ਨੇ ਖਿਆਲ ਨੂੰ ਰੱਦ ਕੀਤਾ ਗਿਆ ਕਿ ਉਹਨਾਂ ਨੇ ਕਦੇ ਇਹਦੀ ਗ੍ਰਾਮਰੀ ਬੁਨਤਰ ਨੂੰ ਹੀ ਨਹੀਂ ਛੋਇਆ। ਹੁਣ ਇਹਨਾਂ ਦਾ ਵੇਰਵਾ ਅਸੀਂ ਬੋਲੀਆਂ ਵਿੱਚੋਂ ਕੱਢ ਕੇ ਕਰਾਂਗੇ, ਬੋਲੀਆਂ ਦਾ ਵੱਖੋ ਵੱਖ ਨਜ਼ਰੀਆ ਵੇਖਾਂਗੇ। ਤਿੰਨ ਨਜ਼ਰੀਏ ਪੇਸ਼ ਕੀਤੇ ਨੇ ਜੀ। ਪਹਿਲਾ ਹੈ ਜੀ ਸੰਸਕ੍ਰਿਤ ਵੇਦੀ ਬੋਲੀ ਤੋਂ ਜਿਹੜੀ ਹੈ ਇਹਦੀ ਪੰਜਾਬੀ ਜ਼ੁਬਾਨ ਫੁੱਟੀ ਹੈ। ਪਹਿਲੀ ਜ਼ੁਬਾਨ ਜੀ ਸੰਸਕ੍ਰਿਤ ਵੇਦੀ, ਇਹਦੇ ਵਿੱਚੋਂ ਨਿਕਲੀ ਹੈ ਜੀ ਚਲਦਿਆਂ ਚਲਦਿਆਂ ਬਹੁਤ ਹੀ ਥੋੜ੍ਹੀ ਬਹੁਤ ਜਿਹੜਾ ਨਾ ਜਿਹੜਾ ਗ੍ਰਾਮਰ ਦਾ ਫਰਕ ਆ ਜਾਂਦਾ ਹੈ, ਥੋੜ੍ਹੇ ਬਹੁਤ ਲਫ਼ਜ਼ਾਂ ਦਾ ਫਰਕ ਆ ਜਾਂਦਾ, ਅਸੂਲਾਂ ਦਾ ਥੋੜ੍ਹਾ ਬਹੁਤ ਫਰਕ ਆ ਜਾਂਦਾ ਹੈ। ਫਿਰ ਨਿਕਲੀ ਹੈ ਜੀ ਪ੍ਰਾਕ੍ਰਿਤ, ਤੇ ਫਿਰ ਹੁੰਦੀ ਹੁੰਦੀ ਆਪ ਵਰਨਸ਼ ਬਣੀ ਹੈ, ਤੇ ਜਿਸ ਤੋਂ ਜੋ ਕਿ ਹਿੰਦ ਆਰੀਆਂ ਬੋਲੀਆਂ ਬਣੀਆਂ ਨੇ ਜਿਹੜੀਆਂ ਨੇ ਪੰਜਾਬੀ, ਸਿੰਧੀ ਤੇ ਬੰਗਾਲੀ ਵਗੈਰਾ, ਇਹਨਾਂ ਜ਼ੁਬਾਨਾਂ ਨੇ ਜਨਮ ਲਿਆ। ਇੱਕ ਨਜ਼ਰੀਆ ਤੇ ਇਹ ਹੋ ਗਿਆ। ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰਕੇ ਦੱਸ ਰਹੀ ਹਾਂ, ਫਿਰ ਹੈ ਨਾ ਚਾਰ ਖਾਨਦਾਨਾਂ ਦਾ ਵੀ ਜ਼ਿਕਰ ਕਰਾਂਗੇ, ਮਿਲਦੇ ਜੁਲਦੇ ਨੇ, ਕੋਈ ਵੱਡੀ ਗੱਲ ਨਹੀਂ ਹੈ, ਠੀਕ ਹੈ। ਫਿਰ ਦੂਜਾ ਨਜ਼ਰੀਆ ਜੀ ਹਿੰਦ ਆਰਾਈ ਬੋਲੀਆਂ ਸਿੱਧੀਆਂ ਵੇਦੀ ਵਿੱਚੋਂ ਜੰਮੀਆਂ ਨੇ, ਠੀਕ ਹੈ। ਹਿੰਦ ਆਰਾਈ ਬੋਲੀਆਂ ਜਿਹੜੀਆਂ ਨੇ ਉਹ ਵੇਦੀ ਦੀ ਜੰਪਲ ਨੇ। ਫਿਰ ਤੀਜਾ ਨਜ਼ਰੀਆ ਜੀ ਪੰਜਾਬੀ ਖੁਦ ਇੱਕ ਗੈਰ ਆਰੀਆਈ ਬੋਲੀ ਹੈ, ਠੀਕ ਹੈ ਜੀ। ਪਹਿਲਾ ਆ ਗਿਆ ਸੰਸਕ੍ਰਿਤ, ਸੰਸਕ੍ਰਿਤ ਤੋਂ ਬਾਅਦ ਪ੍ਰਾਕ੍ਰਿਤ, ਪ੍ਰਾਕ੍ਰਿਤ ਤੋਂ ਬਾਅਦ ਅਪਭ੍ਰੰਸ਼, ਤੇ ਅਪਭ੍ਰੰਸ਼ ਤੋਂ ਬਾਅਦ ਜਿਹੜਾ ਨਾ ਪੰਜਾਬੀ, ਸਿੰਧੀ, ਬੰਗਾਲੀ, ਇਹੋ ਜਿਹੀਆਂ ਜ਼ੁਬਾਨਾਂ ਨਿਕਲੀਆਂ ਨੇ। ਦੂਜਾ ਨਜ਼ਰੀਆ ਜੀ ਕਿ ਇਹ ਹਿੰਦ ਆਰਾਈ ਬੋਲੀਆਂ ਤੋਂ ਨਿਕਲੀ ਹੈ, ਡਾਇਰੈਕਟਲੀ ਹਿੰਦ ਆਰਾਈ ਬੋਲੀਆਂ ਤੋਂ ਨਿਕਲੀ ਹੈ, ਸਿੱਧੀਆਂ ਵੇਦੀ ਜ਼ੁਬਾਨ ਤੋਂ ਨਿਕਲੀਆਂ ਨੇ। ਜੀ ਮੈਂ ਉੱਤੇ ਦੱਸਿਆ ਨਾ, ਸੰਸਕ੍ਰਿਤ ਤੋਂ ਪਹਿਲਾਂ ਆਈ ਜੀ ਪ੍ਰਾਕ੍ਰਿਤ, ਤੇ ਫਿਰ ਅਪਭ੍ਰੰਸ਼, ਇਸ ਤਰ੍ਹਾਂ ਨਹੀਂ, ਉਹਨੇ ਕਿਹਾ ਜੀ ਡਾਇਰ੆ਕਟ ਜਿਹੜੀਆਂ ਨਾ ਇਹ ਆਰੀਆਈ ਬੋਲੀਆਂ ਤੋਂ ਨਿਕਲੀਆਂ ਨੇ, ਵੇਦੀ ਤੋਂ। ਫਿਰ ਤੀਜਾ ਹੈ ਜੀ ਉਹ ਬਿਲਕੁਲ ਹੀ ਕੱਟ ਆਫ ਕਰ ਦਿੰਦਾ ਹੈ ਕਿ ਜੀ ਇਹ ਗੈਰ ਆਰੀਆਈ ਜ਼ੁਬਾਨ ਹੈ। ਪਰ ਕਿਹਾ ਜਾਂਦਾ ਜੀ ਵੱਡੀ ਜਿਹੜੀ ਗਿਣਤੀ ਹੈ ਨਾ ਉਹ ਲਿਖਾਰੀਆਂ ਦੀ ਪਹਿਲੇ ਨਜ਼ਰੀਏ ਦੇ ਹੱਕ ਵਿੱਚ ਹੈ, ਕਿਉਂ ਜੇ ਇੱਕ ਤਾਂ ਇਹਨਾਂ ਬੋਲੀਆਂ ਵਿੱਚ ਚੌਖੇ ਵੇਦੀ ਤੇ ਸੰਸਕ੍ਰਿਤ ਲਫ਼ਜ਼ ਲੱਭਦੇ ਨੇ ਪੰਜਾਬੀ ਜ਼ੁਬਾਨ ਵਿੱਚ, ਪ੍ਰਾਕ੍ਰਿਤਾਂ ਬਾਰੇ ਲਿਖਤਾਂ ਕਿਤਾਬਾਂ ਵਿੱਚ ਵੀ ਇਸ ਨਜ਼ਰੀਏ ਨੂੰ ਦੁਹਰਾਇਆ ਗਿਆ, ਤੇ ਦੂਜਾ ਯੂਰਪੀ ਲਿਖਾਰੀਆਂ ਨੂੰ ਵੀ ਇਹ ਨਜ਼ਰੀਆ ਜਿਹੜਾ ਨਾ ਉਹ ਵਾਰਾ ਖਾਂਦਾ ਸੀ। ਤੀਜਾ ਜਿਹੜਾ ਸਾਡੇ ਦੇਸੀ ਲਿਖਾਰੀ ਆਪੋ ਜਿਹੜਾ ਨਾ ਉਹ ਛਾਨਬੀਨ ਨਹੀਂ ਕਰਦੇ, ਤੇ ਜਿਹੜਾ ਕਿਸੇ ਨੇ ਕਹਿ ਦਿੱਤਾ ਉਸੇ ਥਾਂ ਉੱਤੇ ਲੱਗ ਜਾਂਦੇ ਨੇ। ਇਸ ਕਰਕੇ ਵੀ ਜਿਹੜਾ ਪਹਿਲਾ ਨਜ਼ਰੀਆ ਕਿ ਸੰਸਕ੍ਰਿਤ ਤੋਂ ਪ੍ਰਾਕ੍ਰਿਤ, ਪ੍ਰਾਕ੍ਰਿਤ ਤੋਂ ਅਪਭ੍ਰੰਸ਼, ਤੇ ਅਪਭ੍ਰੰਸ਼ ਤੋਂ ਫਿਰ ਇਹ ਨਿਕਲੀ ਹੈ ਪੰਜਾਬੀ ਜ਼ੁਬਾਨ, ਇਸ ਕਰਕੇ ਇਹਨਾਂ ਪਹਿਲਾ ਨਜ਼ਰੀਆ ਜਿਹੜਾ ਉਹ ਜ਼ਿਆਦਾ ਮੰਨਿਆ ਜਾਂਦਾ, ਤੇ ਜ਼ਿਆਦਾ ਲਿਖਾਰੀ ਜਿਹੜੇ ਨੇ ਉਹ ਪਹਿਲੇ ਨਜ਼ਰੀਏ ਦੇ ਹੱਕ ਵਿੱਚ ਹੈ। ਅੱਛਾ, ਪਹਿਲਾਂ ਮੈਂ ਤੁਹਾਨੂੰ ਨਜ਼ਰੀਏ ਦੱਸ ਦਿੱਤੇ ਨੇ, ਠੀਕ ਹੈ, ਕਿ ਕਿਹੜੇ ਕਿਹੜੇ ਨਜ਼ਰੀਏ ਹੋ ਸਕਦੇ ਨੇ। ਇੱਕ ਤੇ ਗੈਰ ਆਰੀਆਈ ਨਜ਼ਰੀਏ, ਇੱਕ ਆਰੀਆਈ ਨਜ਼ਰੀਆ, ਤੇ ਇੱਕ ਸੰਸਕ੍ਰਿਤ ਤੋਂ ਉਹ ਮੋਡੀਫਾਈ ਹੋ ਕੇ ਪ੍ਰਾਕ੍ਰਿਤ, ਪ੍ਰਾਕ੍ਰਿਤ ਤੋਂ ਮੋਡੀਫਾਈਡ ਹੋ ਕੇ ਅਪਭ੍ਰੰਸ਼, ਤੇ ਫਿਰ ਫਾਈਨਲੀ ਪੰਜਾਬੀ ਜ਼ੁਬਾਨ ਨਿਕਲੀ। ਹੁਣ ਇਹਨੇ ਇਹਨਾਂ ਖਾਨਦਾਨਾਂ ਦੇ ਬਾਰੇ ਗੱਲ ਕਰਾਂਗੇ। ਪਹਿਲਾ ਖਾਨਦਾਨ ਆ ਜਾਂਦਾ ਉਹੀ ਆਰੀਆਈ, ਜਿਹਨੂੰ ਇੰਡੋ ਯੂਰੋਪੀਅਨ ਜ਼ੁਬਾਨਾਂ ਦਾ ਕਿਹਾ ਜਾਂਦਾ ਇਲਾਕਾ, ਪੁਰਾਣਾ ਇਲਾਕਾ ਹੈ, ਬੜਾ ਜਿਹੜਾ ਬਹੁਤ ਪੁਰਾਣੇ ਸਾਲ, ਬਹੁਤ ਪੁਰਾਣਾ ਇਲਾਕਾ ਹੈ, ਕਦੀਮ ਇਲਾਕਾ।
ਤੇ ਇਹਦੀਆਂ ਸ਼ਾਖਾਂ ਵੀ ਜਿਹੜੀਆਂ ਨੇ ਨਾ ਉਹ ਕਿਹੜੀਆਂ ਨੇ ਜੀ, ਫਾਰਸੀ ਹੋ ਗਈ, ਪਹਿਲਵੀ, ਸੰਸਕ੍ਰਿਤ, ਇਹਦੇ ਵਿੱਚੋਂ ਨਿਕਲੀਆਂ ਨੇ, ਹਿੰਦੁਸਤਾਨੀ ਔਰ ਹਿੰਦੁਸਤਾਨੀ ਜ਼ਬਾਨਾਂ। ਤੇ ਦੂਜਾ ਖਾਨਦਾਨ ਆਉਂਦਾ ਜੀ ਸਾਡੇ ਕੋਲ ਸਾਮੀ ਜ਼ਬਾਨਾਂ ਦਾ, ਇਹਦੇ ਵਿੱਚੋਂ ਹੋਰ ਜ਼ਬਾਨਾਂ ਵੀ, ਅਰਬੀ, ਇਬਰਾਨੀ ਵਗੈਰਾ, ਤੇ ਦਰਾਵੜੀ ਜ਼ਬਾਨਾਂ ਦਾ ਵੀ ਕਿਹਾ ਜਾਂਦਾ ਕਿ ਉਹ ਕੈਟਗਰੀ ਇਹਦੇ ਵਿੱਚ ਆਉਂਦੀ ਹੈ ਸਾਮੀ ਜ਼ਬਾਨਾਂ ਵਿੱਚ। ਤੀਜਾ ਖਾਨਦਾਨ ਆਉਂਦਾ ਜੀ ਹਾਮੀ ਜ਼ਬਾਨਾਂ ਦਾ, ਇਹਦੇ ਵਿੱਚ ਕਦੀਮੀ ਮਿਸਰੀ ਜਿਹੜੀਆਂ ਜ਼ਬਾਨਾਂ ਨੇ, ਇਥੋਪੀ ਜ਼ਬਾਨਾਂ, ਉਹ ਸ਼ਾਮਿਲ ਨੇ। ਫਿਰ ਚੌਥਾ ਖਾਨਦਾਨ ਆਉਂਦਾ ਮੰਗੋਲ ਜ਼ਬਾਨਾਂ ਦਾ, ਤੇ ਇਹਦੇ ਵਿੱਚ ਜਿਹੜੇ ਨਾ ਯੂਰਾਨੀ ਤੇ ਤੁਰਕੀ ਤੇ ਹੋਰ ਮੰਗੋਲੀ ਜ਼ਬਾਨਾਂ ਸ਼ਾਮਿਲ ਨੇ। ਮੰਗੋਲ ਜ਼ਬਾਨਾਂ ਵਿੱਚ ਕਦੀਮੀ ਜਿਹੜੀ ਨਾ ਚੀਨੀ, ਜਪਾਨੀ ਜ਼ਬਾਨਾਂ ਵੀ ਸ਼ਾਮਿਲ ਨੇ। ਠੀਕ ਹੈ, ਇਹ ਖਾਨਦਾਨਾਂ ਦੇ ਬਾਰੇ 'ਚ ਵੰਡ ਹੋ ਗਈ। ਚਾਰ ਖਾਨਦਾਨ ਨੇ ਆਰੀਆਈ, ਸਾਮੀ, ਹਾਮੀ ਤੇ ਮੰਗੋਲ ਖਾਨਦਾਨ। ਠੀਕ ਹੈ, ਮੰਗੋਲ ਜ਼ਬਾਨਾਂ ਜਾਂ ਮੰਗੋਲ ਖਾਨਦਾਨ, ਚਾਰ ਇਹ ਖਾਨਦਾਨ ਹੋ ਗਏ। ਆਰੀਆਈ ਜ਼ਬਾਨਾਂ ਵਿੱਚ ਸਾਡੇ ਜਿਹੜੀ ਵਸਤੀ ਏਸ਼ੀਆ ਦੀਆਂ ਜ਼ਬਾਨਾਂ ਨੇ ਜਾਂ ਹਿੰਦੁਸਤਾਨੀ ਜ਼ਬਾਨਾਂ ਜਿਹੜੀਆਂ ਨੇ ਕਲੈਕਟਿਵਲੀ ਸਾਰੀਆਂ, ਉਹ ਇਹਦੇ ਵਿੱਚੋਂ ਫੁੱਟਦੀਆਂ ਨੇ ਜਾਂ ਇਹਦੇ ਵਿੱਚ ਆਰੀਆਈ ਵਿੱਚ ਕਹਿਲਾਈ ਜਾਂਦੀਆਂ ਨੇ ਇਸ ਖਾਨਦਾਨ ਵਿੱਚ ਹਿੰਦੁਸਤਾਨੀ ਜ਼ਬਾਨਾਂ ਨੇ ਸਾਰੀਆਂ। ਦੂਜਾ ਖਾਨਦਾਨ ਹੈ ਸਾਮੀ ਖਾਨਦਾਨ, ਇਹਦੇ ਵਿੱਚ ਦਰਾਵੜੀ ਜ਼ਬਾਨਾਂ ਨੇ, ਅਰਬੀ, ਇਬਰਾਨੀ ਵਗੈਰਾ ਵਗੈਰਾ ਵੀ ਸ਼ਾਮਿਲ ਨੇ। ਫਿਰ ਤੀਜਾ ਆ ਜਾਂਦਾ ਜੀ ਹਾਮੀ ਜ਼ਬਾਨਾਂ, ਇਹਦੇ ਵਿੱਚ ਜਿਹੜੀ ਹੈ ਕਦੀਮ ਮਿਸਰੀ ਜ਼ਬਾਨਾਂ, ਇਥੋਪੀ ਸ਼ਾਮਿਲ ਨੇ, ਇਹ ਸਾਰੀਆਂ ਜ਼ਬਾਨਾਂ ਨੇ। ਫਿਰ ਚੌਥਾ ਹੈ ਜੀ ਮੰਗੋਲ ਜ਼ਬਾਨਾਂ ਦਾ, ਤੇ ਇਹਦੇ ਵਿੱਚ ਤੁਰਕੀ ਵਗੈਰਾ ਜਿਹੜੀਆਂ ਨੇ ਮੰਗੋਲੀ ਜ਼ਬਾਨਾਂ, ਇਹਦੇ ਵਿੱਚ ਉਹ ਸ਼ਾਮਿਲ ਨੇ। ਹੁਣ ਅੱਗੇ ਆਉਂਦਾ ਹੈ ਜੀ ਮੰਡਾ ਕਬੀਲਾ, ਇਹ ਵੀ ਕਦੀਮ ਸਿੰਧ ਦਾ ਵਾਸੀ ਹੈ। ਅਜੇ ਅਜੇ ਤੱਕ ਜਿਹੜੀ ਖੋਜਕਾਰੀ ਕੀਤੀ ਹੈ ਨਾ, ਉਸ ਤੋਂ ਸਾਨੂੰ ਪਤਾ ਲੱਗਦਾ ਹੈ ਜੀ ਸਿੰਧ ਤੇ ਜਿਹੜਾ ਨਾ ਸਿੰਧ ਵਾਦੀ ਦਾ ਕਦੀਮ ਤਰੀਨ ਜਿਹੜਾ ਵਾਸੀ ਹੈ ਉਹ ਮੰਡਾ ਕਬੀਲਾ ਹੈ। ਇਹਦੇ ਤੇ ਰਹਿਣ ਵਾਲੇ ਲੋਕ ਜਿਹੜੇ ਰਾਜਸਥਾਨ ਦੇ ਵੀ ਨੇ, ਬਲੋਚਿਸਤਾਨ ਦੇ ਨੇ, ਹੜੱਪਾ, ਰੋਪੜ, ਲੋਥਲ, ਮਹਿੰਦੀਗੜ੍ਹ, ਮੋਹਨਜੋਦੜੋ ਤੇ ਕੋਟ ਡੀਚੀ ਵਗੈਰਾ, ਇਹ ਸਾਰੇ ਕਦੀਮ ਅਸਾਰਾਂ ਤੋਂ ਵੀ, ਆਰਿਆਵਾਂ ਤੋਂ ਵੀ ਪਹਿਲਾਂ ਦੀਆਂ ਤਹਿਜ਼ੀਬਾਂ ਦਰਿਆਫਤ ਹੋਈਆਂ ਨੇ। ਠੀਕ ਹੈ, ਇਹ ਗੱਲ ਨਹੀਂ ਹੈ ਕਿ ਜੀ ਸਿਰਫ ਪਹਿਲੇ ਕੋਈ ਆਰਿਆਈ ਆਰੀਆ ਆਏ ਸਨ, ਤੇ ਆਰਿਆਵਾਂ ਤੋਂ ਵੀ ਪਹਿਲਾਂ ਦੀਆਂ ਇਸ ਸਕਾਫਤਾਂ ਨੇ, ਤੇ ਡੈਫੀਨੇਟਲੀ ਉਹ ਲੋਕ ਵੀ ਕੋਈ ਜ਼ਬਾਨ ਬੋਲਦੇ ਹੋਣਗੇ। ਇਹ ਕਹਿਣਾ ਕਿ ਜੀ ਇਹ ਆਰੀਆ ਜ਼ਬਾਨ ਤੋਂ ਨਿਕਲੀ ਹੈ ਪੰਜਾਬੀ, ਇਹਨੂੰ ਨਿਗੇਟ ਕਰਦਾ ਹੈ, ਕਿਉਂਕਿ ਜਿਹੜੇ ਆਰੀਆ ਕੌਮ ਸੀ ਉਸ ਤੋਂ ਪਹਿਲਾਂ ਵੀ ਜਦੋਂ ਉਸ ਇਲਾਕੇ ਵਿੱਚ, ਉਸ ਜਗ੍ਹਾ ਵਿੱਚ ਕੋਈ ਲੋਕ ਰਹਿੰਦੇ ਸਨ, ਤੇ ਡੈਫੀਨੇਟਲੀ ਤਾਂ ਕੁਛ ਤਾਂ ਬੋਲਦੇ ਹੋਣਗੇ, ਤੇ ਕਹਿ ਸਕਦੇ ਨੇ ਕਿ ਜੀ ਉਹ ਪੰਜਾਬੀ ਬੋਲਦੇ ਸਨ ਜਾਂ ਹੋਰ ਕੋਈ ਜ਼ਬਾਨ ਹੋਏਗੀ। ਅੱਛਾ, ਮੰਡਾ ਜ਼ਬਾਨ ਤੇ ਪੰਜਾਬੀ ਜ਼ਬਾਨ ਦੇ ਬੇਸ਼ੁਮਾਰ ਸਾਂਝੇ ਲਫ਼ਜ਼ਾਂ ਤੋਂ ਇਹ ਗੱਲ ਵੀ ਸਾਨੂੰ ਪਤਾ ਲੱਗਦੀ ਹੈ ਕਿ ਪੰਜਾਬ ਦੇ ਖਿੱਤੇ ਵਿੱਚ ਮੰਡਾ ਕਬੀਲਿਆਂ ਦੀ ਆਬਾਦੀ ਵੇਲੇ ਇੱਥੇ ਉਹੀ ਜ਼ਬਾਨ ਬੋਲੀ ਜਾਂਦੀ ਸੀ ਜਿਹੜੀ ਅੱਜ ਪੰਜਾਬੀ ਖਵਾਂਦੀ ਹੈ। ਪਹਿਲੇ ਹੋ ਸਕਦਾ ਪੰਜਾਬੀ ਨੂੰ ਕੋਈ ਹੋਰ ਜ਼ਬਾਨ ਦਾ ਨਾਂ ਦਿੱਤਾ ਜਾਂਦਾ ਹੋਵੇ, ਬੋਲੀ ਇਹ ਜਾਂਦੀ ਹੋਵੇ, ਪਰ ਉਹਨੂੰ ਕਿਹਾ ਪੰਜਾਬੀ ਨਾ ਜਾਏ, ਕੋਈ ਹੋਰ ਜ਼ਬਾਨ ਦਾ ਨਾਂ ਹੋਏ। ਪਰ ਇਸ ਤਰ੍ਹਾਂ ਕਿਹਾ ਜਾਂਦਾ ਜੀ ਉਹ ਜਿਹੜੇ ਲੋਕ ਸਨ ਨਾ ਉਹ ਵੀ ਪੰਜਾਬੀ ਹੀ ਇਸ ਤਰ੍ਹਾਂ ਹੀ ਮਿਲਦੀ ਜੁਲਦੀ ਕੋਈ ਜ਼ਬਾਨ ਬੋਲਦੇ ਸਨ। ਕਿਉਂ ਜੇ ਸ਼ਾਦੀ ਵਿੱਚ, ਸ਼ਾਦੀ ਵਿਆਹ, ਜੰਮਣ, ਮੌਤ, ਰਸਮਾਂ ਤੇ ਤਿਉਹਾਰਾਂ ਦੇ ਬੇਸ਼ੁਮਾਰ ਲਫ਼ਜ਼ ਮੌਜੂਦ ਨੇ, ਜਿਵੇਂ ਮੰਡੀ, ਖੇਰੀ, ਪੀੜੀ, ਅਨਾਜ, ਪਾਣੀ, ਦਾਣਾ, ਠੀਕ ਹੈ, ਗੁੜ, ਬਬੋਲ, ਬਕਾਇਨ, ਬੜਾ, ਇਸ ਤਰ੍ਹਾਂ ਦੇ ਬਹੁਤ ਸਾਰੇ ਲਫ਼ਜ਼ ਨੇ ਜਿਹੜੇ ਉਹ ਲੋਕ ਬੋਲਦੇ ਸਨ, ਤੇ ਅੱਜ ਦੀ ਪੰਜਾਬੀ ਵਿੱਚ ਵੀ ਉਹ ਲਫ਼ਜ਼ ਸ਼ਾਮਿਲ ਨੇ, ਤੇ ਹੋ ਸਕਦਾ ਹੈ ਕਿ ਉਹ ਕੌਮ ਵੀ ਬੋਲਦੀ ਹੋ ਪੰਜਾਬੀ। ਅੱਛਾ, ਹੁਣ ਤੁਹਾਡੇ ਕੋਲ ਸਵਾਲ ਆਉਂਦਾ ਹੈ ਕੋਈ, ਤੇ ਉਹਨੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਸ਼ਾਇਦ ਕੋਈ ਬੜਾ ਬੇਰਬਤ ਸੀ ਕੋਈ ਗੱਲਬਾਤ ਹੋ ਰਹੀ, ਪਰ ਤੁਹਾਡੀ ਅੰਡਰਸਟੈਂਡਿੰਗ ਵਾਸਤੇ ਵੀ ਹੈ, ਪਰ ਤੁਹਾਨੂੰ ਪਤਾ ਲੱਗ ਜਾਊ ਕਿ ਸਵਾਲ ਕਰਨਾ ਕਿਵੇਂ ਹੈ। ਸਵਾਲ ਕੋਈ ਆਵੇਗਾ ਤੇ ਤੁਸੀਂ ਥੋੜ੍ਹਾ ਜਿਹਾ ਪਹਿਲੇ ਉਹਨੂੰ, ਮੁਹੰਮਦ ਆਸਫ ਖਾਨ ਉੱਤੇ ਹੀ ਸਵਾਲ ਆਏਗਾ, ਠੀਕ ਹੈ, ਕਿਉਂਕਿ ਉਹਨਾਂ ਦੀ ਸਟੱਡੀ ਸਾਡੇ ਇਸ ਕੋਰਸ ਵਿੱਚ ਹੈ, ਉਹਨਾਂ ਨੂੰ ਹੀ ਪੜ੍ਹਨਾ ਤੇ ਉਹਨਾਂ ਦੇ ਨਾਂ ਲਿਖਣਾ, ਤੇ ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਗੱਲਬਾਤ ਕਰੋਗੇ, ਫਿਰ ਤੁਸੀਂ ਪੰਜਾਬੀ ਦੇ ਨਜ਼ਰੀਏ ਦੱਸੋਗੇ, ਪੰਜਾਬੀ ਦੇ ਖਾਨਦਾਨਾਂ ਦੇ ਬਾਰੇ ਗੱਲ ਕਰੋਗੇ। ਹੁਣ ਇਹ ਚੀਜ਼ਾਂ ਕਲੀਅਰ ਹੋ ਗਈ, ਫਿਰ ਥੋੜ੍ਹਾ ਜਿਹਾ ਮੰਡਾ ਕਬੀਲਾ ਦਾ ਦੱਸ ਦਿਓ ਜੀ, ਆਰਿਆਵਾਂ ਦੇ ਜਿਹੜੇ ਨਜ਼ਰੀਏ ਸਨ, ਤੇ ਕਹਿ ਸਕਦੇ ਹਾਂ ਕਿ ਜੋ ਤੀਜਾ ਨਜ਼ਰੀਆ ਸੀ ਜੀ ਗੈਰ ਆਰੀਆਈ ਜ਼ਬਾਨ ਹੈ, ਤੇ ਕਹਿ ਸਕਦੇ ਹਾਂ ਕਿ ਜੀ ਇਹ ਸ਼ਾਇਦ ਗੈਰ ਆਰੀਆਈ ਜ਼ਬਾਨ ਹੈ, ਕਿਉਂਕਿ ਮੰਡਾ ਕਬੀਲਾ ਤੋਂ ਵੀ ਇਹ ਸਾਬਿਤ ਹੁੰਦਾ ਕਿ ਉਹ ਵੀ ਕੋਈ ਜ਼ਬਾਨ ਬੋਲਦੇ ਸਨ, ਤੇ ਉਸ ਜ਼ਬਾਨ ਦੇ ਜਿਹੜੇ ਉਸ ਸਾਂਝੇ ਲਫ਼ਜ਼ਾਂ ਤੋਂ ਵੀ ਸਾਨੂੰ ਇਹ ਗੱਲ ਸਾਹਮਣੇ ਆਉਂਦੀ ਹੈ।
ਹੁਣ ਅਸੀਂ ਇਹਦੇ ਥੋੜੇ ਬਹੁਤ ਲਿਟਰੇਚਰ ਤੋਂ ਗੱਲ ਕਰਾਂਗੇ, ਜਾਂ ਥੋੜੇ ਬਹੁਤ ਇਹੋ ਜਿਹੀ ਗੱਲ ਹੋਏਗੀ ਕਿ ਜੀ ਹਰ ਲਫ਼ਜ਼ ਤੋਂ ਹੀ ਜਿਹੜਾ ਨਾ ਪੰਜਾਬੀ ਨੇ ਆਪਣੇ ਅੰਦਰ ਲਫ਼ਜ਼ ਸਮੋਏ ਨੂੰ, ਠੀਕ ਹੈ, ਸੰਸਕ੍ਰਿਤ ਹੈ ਤੇ ਉਸ ਤੋਂ ਹੀ ਪੰਜਾਬੀ ਜ਼ੁਬਾਨ ਵਿੱਚ ਲਫ਼ਜ਼ ਆਏ ਨੇ, ਜਿਵੇਂ ਕਿ ਮਿਲਦੇ ਜੁਲਦੇ ਜਿਹੜੇ ਲਫ਼ਜ਼ ਨੇ, ਸਰ ਤੇ ਜੀ ਸੰਸਕ੍ਰਿਤ ਨੂੰ ਵਿੱਚ ਸਰ ਕਿਹਾ ਜਾਂਦਾ, ਪੱਟ ਹੈ ਪੰਜਾਬੀ ਵਿੱਚ ਤੇ ਸੰਸਕ੍ਰਿਤ ਵਿੱਚ ਵੀ ਪੱਟ ਹੈ, ਘੜਾ ਅਗਰ ਪੰਜਾਬੀ ਵਿੱਚ ਹੈ ਤੇ ਘੱਟ ਉਹਨੂੰ ਸੰਸਕ੍ਰਿਤ ਵਿੱਚ ਕਿਹਾ ਜਾਂਦਾ ਹੈ, ਠੀਕ ਹੈ। ਇਸੇ ਤਰ੍ਹਾਂ ਮੱਥਾ ਜਿਹੜਾ ਹੈ ਉਹ ਪੰਜਾਬੀ ਵਿੱਚ ਹੈ ਤੇ ਮਸਤਕਾ ਹੈ ਸੰਸਕ੍ਰਿਤ ਵਿੱਚ, ਇਸ ਤਰ੍ਹਾਂ ਦੇ ਬਹੁਤ ਸਾਰੀਆਂ, ਹਰ ਡੈਫੀਨੇਟਲੀ ਸਾਰੀਆਂ ਚੀਜ਼ਾਂ ਤੇ ਤੁਸੀਂ ਨਹੀਂ ਲਿਖੋਗੇ। ਹੁਣ ਇਹਦੇ ਵਿੱਚ ਕਿਹਾ ਜਾਂਦਾ ਜੀ, ਗੱਲ ਤਾਂ ਇਹੀ ਹੈ ਕਿ ਜਿਹੜੀ ਪੰਜਾਬੀ ਦਾ ਤਾਲੁਕ ਹੈ ਨਾ ਉਸ ਕਦੀਮ ਜ਼ੁਬਾਨ ਨਾਲ ਹੈ ਜਿਹੜੀ ਆਰੀਆਵਾਂ ਦੀ ਆਮਦ ਤੋਂ ਵੀ ਪਹਿਲਾਂ ਇੱਥੇ ਬੋਲੀ ਜਾਂਦੀ ਸੀ, ਠੀਕ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੇ, ਆਲਮਾਂ ਨੇ ਜਾਂ ਰਿਸਰਚਰਸ ਨੇ ਜਿਹੜੇ ਤਹਿਕੀਕ ਕਰਨ ਵਾਲੇ ਲੋਕ ਨੇ, ਉਹਨਾਂ ਨੇ ਇਹੀ ਵਿਚਾਰ ਦੱਸੇ ਨੇ ਜੀ ਕਿ ਸੰਸਕ੍ਰਿਤ ਜਿਹੜੀ ਹੈ ਨਾ ਉਹ ਪੰਜਾਬੀ ਦਾ ਪਹਿਲਾ ਰੂਪ ਹੈ। ਪਰ ਇਹ ਵੀ ਤਾਂ ਗੱਲ ਹੈ ਨਾ ਕਿ ਜਿਹੜੇ ਆਰੀਆ ਲੋਕ ਆਏ ਨੇ, ਜਿਹਨਾਂ ਲੋਕਾਂ ਨੂੰ ਜਿਹੜੇ ਇਲਾਕੇ ਉਹਨਾਂ ਨੇ ਫਤਿਹ ਕੀਤੇ ਨੇ, ਜਿਹੜੇ ਲੋਕਾਂ ਨੂੰ ਮਫਤੂ ਬਣਾਇਆ, ਜਿਹੜੀ ਧਰਤੀ ਤੇ ਕਬਜ਼ੇ ਕੀਤੇ, ਉਹ ਕਿਹੜੀ ਜ਼ੁਬਾਨ ਬੋਲਦੇ ਸਨ? ਉਹ ਵੀ ਤਾਂ ਹੈ ਨਾ ਗੱਲ, ਉਹਨਾਂ ਦੀ ਤੇ ਆਪਣੀ ਸੰਸਕ੍ਰਿਤ ਜ਼ੁਬਾਨ ਹੋ ਕੇ ਆਰੀਆ ਦੀ, ਤੇ ਹੋਰ ਲੋਕ ਜਿਹੜੇ ਜਿਸ ਇਲਾਕਿਆਂ ਵਿੱਚੋਂ ਲੋਕ ਆਏ ਨਾ, ਆਰੀਆ ਲੋਕ ਆਏ ਨਾ, ਉਹ ਲੋਕ ਕੀ ਜਿਹਨਾਂ ਨੂੰ ਕਬਜ਼ਾ ਕੀਤਾ ਗਿਆ, ਜਿਹਨਾਂ ਉੱਤੇ ਕਬਜ਼ਾ ਕੀਤਾ ਗਿਆ, ਉਹ ਲੋਕ ਕਿਹੜੀ ਜ਼ੁਬਾਨ ਬੋਲਦੇ ਸਨ? ਇਸ ਕਰਕੇ ਜਦੋਂ ਕੋਈ ਕਿਸੇ ਵੀ ਜ਼ੁਬਾਨ ਦਾ ਕੋਈ ਸਾਨੂੰ ਤਜ਼ੀਆ ਕਰਨਾ ਪੈਂਦਾ ਹੈ ਤਾਂ ਅਸੀਂ ਉਹਦੀ ਸ਼ਹਾਦਤਾਂ ਨੂੰ ਵੀ ਸਾਹਮਣੇ ਰੱਖਦੇ ਹਾਂ। ਹੁਣ ਅਸੀਂ ਪੰਜਾਬੀ ਦਾ ਦਰਾਵੜੀ ਜ਼ੁਬਾਨ ਨਾਲ ਤਜ਼ੀਆ ਕਰਨੇ ਹਾਂ ਜਾਂ ਤਕਾਬਲੀ ਮੰਜ਼ਰ ਪੇਸ਼ ਕਰਨੇ ਹਾਂ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਜਿਹੜੇ ਸਭ ਤੋਂ ਪਹਿਲਾਂ ਲੋਕ ਆਏ ਨੇ ਉਹ ਇਹੀ ਆਰੀਆ ਆ ਗਏ, ਦਰਾਵੜ ਆ ਗਏ, ਹਬਸ਼ੀ ਲੋਕ ਆ ਗਏ, ਸਹੀ। ਤੇ ਦਰਾਵੜੀ ਜ਼ੁਬਾਨ ਵਿੱਚ ਜਿਹੜੇ ਲਫ਼ਜ਼ ਹੁੰਦੇ ਨੇ, ਫੋਰ ਐਗਜ਼ਾਮਪਲ ਪਿਓ ਹੋ ਗਿਆ, ਮੱਤ ਹੋ ਗਿਆ, ਮੂਰਖ, ਕੁਛ, ਚਾਟੀ, ਇਹ ਸਭ ਜਿਹੜੇ ਨੇ ਨਾ ਇਹ ਪੰਜਾਬੀ ਵਿੱਚ ਵੀ ਸੇਮ ਨੇ, ਪੰਜਾਬੀ ਵਿੱਚ ਵੀ ਪਿਓ, ਮੱਤ, ਮੂਰਖ, ਕੁਛ ਨੂੰ ਕੱਛੀ ਹੋ ਗਿਆ ਤੇ ਚਾਟੀ ਹੁੰਦਾ ਹੈ, ਇਸ ਤਰ੍ਹਾਂ ਦੇ ਬਹੁਤ ਸਾਰੇ ਲਫ਼ਜ਼ ਮਿਲਦੇ ਜੁਲਦੇ ਨੇ। ਹੁਣ ਕਿ ਜਿਹੜੇ ਪਿਛਲੇ ਅਸਾਂ ਵੇਖੇ ਸਨ ਨਾ ਸੰਸਕ੍ਰਿਤ ਵਿੱਚ, ਉਹ ਵੱਖੋ ਵੱਖ ਥੋੜ੍ਹੇ ਥੋੜ੍ਹੇ ਲਫ਼ਜ਼ ਸਨ, ਠੀਕ ਹੈ, ਪਰ ਇਹਦੇ ਵਿੱਚ ਕੀ ਹੈ ਕਿ ਕਿਉਂਕਿ ਬਹੁਤ ਸਾਰੇ ਲਫ਼ਜ਼ ਜਿਹੜੇ ਨੇ, ਮੈਕਸੀਮਮ ਜਿਹੜੇ ਲਫ਼ਜ਼ ਨੇ ਉਹ ਮਿਲਦੇ ਜੁਲਦੇ ਨੇ, ਐਵੇਂ ਚਾਰ ਪੰਜ ਤੁਹਾਨੂੰ ਐਗਜ਼ਾਮਪਲ ਦੱਸੇ ਨੇ, ਇਹ ਸੇਮ ਟੂ ਸੇਮ ਉਹੀ ਵਰਡਸ ਨੇ, ਤੇ ਕਿਹਾ ਜਾ ਸਕਦਾ ਹੈ ਕਿ ਇਹਦਾ ਮੁੱਢ ਜਿਹੜਾ ਪੰਜਾਬੀ ਜ਼ੁਬਾਨ ਦਾ ਉਹ ਸੰਸਕ੍ਰਿਤ ਨਹੀਂ, ਦਰਾਵੜੀ ਜ਼ੁਬਾਨ ਹੈ, ਜਿਹੜੀ ਦਰਾਵੜ ਆਰੀਆ ਲੋਕੀ ਦੇ ਆਉਣ ਤੋਂ ਵੀ ਪਹਿਲਾਂ ਬੋਲਦੇ ਸਨ। ਹੁਣ ਇਹ ਵੇਖੋ, ਦਰਾਵੜੀ, ਸੰਸਕ੍ਰਿਤ ਤੇ ਪੰਜਾਬੀ ਵਿੱਚ ਜਿਹੜੇ ਜਿਹੜੇ ਲਫ਼ਜ਼ਾਂ ਦਾ ਇਸਤੇਮਾਲ ਹੋਇਆ, ਕਣਕ ਹੈ ਉਹ ਤਰੇਵੇਂ ਜ਼ੁਬਾਨਾਂ ਵਿੱਚ ਇੱਕੋ ਹੀ ਜਿਹਾ ਬੋਲਾ ਜਾਂਦਾ, ਮੁੱਕ ਹੈ ਤੇ ਦਰਾਵੜੀ ਵਿੱਚ ਮੁੱਕ ਹੈ, ਪਰ ਸੰਸਕ੍ਰਿਤ ਵਿੱਚ ਮੁੱਕ ਤੇ ਪੰਜਾਬੀ ਵਿੱਚ ਵੀ ਮੁੱਕ ਹੈ, ਘੜਾ ਗੜ੍ਹਾ ਜਿਹੜਾ ਹੈ ਉਹ ਦਰਾਵੜੀ ਵਿੱਚ ਹੈ, ਘੋਟਕ ਹੈ ਜੀ ਸੰਸਕ੍ਰਿਤ ਵਿੱਚ, ਤੇ ਘੋੜਾ ਉਹਨੂੰ ਪੰਜਾਬੀ ਵਿੱਚ ਕਿਹਾ ਜਾਂਦਾ, ਫਿਰ ਫੁੱਲ ਹੈ ਤੇ ਪੰਜਾਬੀ ਵਿੱਚ ਫੁੱਲ ਹੈ, ਤੇ ਪਸ਼ਪ ਸੰਸਕ੍ਰਿਤ ਵਿੱਚ ਅਤੇ ਪੁੱਲ ਦਰਾਵੜੀ ਵਿੱਚ ਹੈ, ਸਹੀ। ਇਸ ਤਰ੍ਹਾਂ ਤੇ ਅਲਫਾਜ਼ ਜਿਹੜੇ ਨੇ ਮੈਕਸਿਮਮ ਜਿਹੜੇ ਹੈ ਸਾਊਂਡ ਵਾਈਜ਼ ਤੇ ਲਿਖਣ ਵਾਈਜ਼ ਉਹ ਦਰਾਵੜੀ ਤੋਂ ਮਿਲਦੇ ਜੁਲਦੇ ਨੇ। ਆਰੀਆ ਜਿਹੜੀ ਕੌਮ ਹੈ ਇਸਲਾਮ ਤੋਂ ਪਹਿਲਾਂ ਦੀ ਕੌਮ ਹੈ, ਤੇ ਜਿਹੜੇ ਆਰੀਆ ਲੋਕ ਸਨ ਉਹ ਆਪਣੀ ਸੰਸਕ੍ਰਿਤ ਨੂੰ ਬੜੀ ਸ਼ਾਇਸਤਾ ਜ਼ੁਬਾਨ ਕਿਹਾ ਜਾਂਦਾ ਸੀ, ਸਮਝਦੇ ਸਨ, ਤੇ ਜਿਹੜੇ ਉਧਰ ਤੇ ਉਹਦਾ ਵਸਨੈਕ ਲੋਕ ਸਨ ਉਧਰ ਤੇ ਉਸ ਇਲਾਕੇ ਦੇ ਰਹਿਣ ਵਾਲੇ ਜਿਹੜੇ ਲੋਕ ਸਨ ਪ੍ਰਾਕ੍ਰਿਤ ਇਸਤੇਮਾਲ ਕਰਦੇ ਸਨ, ਤੇ ਉਹਨੂੰ ਉਹ ਗੈਰ ਸ਼ਾਇਸਤਾ ਜਾਂ ਜਿਹੜੀ ਹੈ ਨਾ ਫਜ਼ੂਲ ਜ਼ੁਬਾਨ ਸਮਝਦੇ ਸਨ, ਤੇ ਕਦੇ ਕਦੇ ਉਹ ਇਹ ਵੀ ਕਹਿੰਦੇ ਸਨ ਜੀ ਸੰਸਕ੍ਰਿਤ ਜਿਹੜੀ ਉਹ ਦਿਓਬਾਨੀ ਜ਼ੁਬਾਨ ਹੈ ਤੇ ਜਿਹੜੀ ਪ੍ਰਾਕ੍ਰਿਤ ਹੈ ਉਹ ਨਾਗਬਾਨੀ ਯਾਨੀ ਸੱਪਾਂ ਦੀ ਜ਼ੁਬਾਨ ਹੈ, ਤੇ ਕਦੇ ਕਦੇ ਉਹ ਉਹਨੂੰ ਸ਼ੈਤਾਨ ਦੀ ਜ਼ੁਬਾਨ ਵੀ ਆਖਦੇ ਸਨ। ਫਿਰ ਪ੍ਰਾਕ੍ਰਿਤ ਨੇ ਕੀ ਕੀਤਾ, ਅਦਬੀ ਚੋਲਾ ਪਾਇਆ ਤੇ ਉਹ ਪਾਲੀ ਬਣ ਗਈ, ਇਸੇ ਤਰ੍ਹਾਂ ਕਰਕੇ ਜਿਹੜਾ ਨਾ ਫਿਰ ਹੌਲੀ ਹੌਲੀ ਜਦੋਂ ਜ਼ੋਰ ਘਟਿਆ ਚੀਜ਼ਾਂ ਦਾ, ਲੋਕਾਂ ਦਾ, ਆਰੀਆ ਕੌਮ ਦਾ, ਠੀਕ ਹੈ, ਤੇ ਸੰਸਕ੍ਰਿਤ ਜਿਹੜੀ ਹੈ ਦਰਬਾਰਾਂ ਦੀ ਜ਼ੁਬਾਨ ਬਣ ਗਈ, ਤੇ ਪਾਲੀ ਜਿਹੜੀ ਹੈ ਉਹ ਅਦਬੀ ਜ਼ੁਬਾਨ ਹੋ ਗਈ। ਫਿਰ ਹੌਲੀ ਹੌਲੀ ਜਦੋਂ ਇਸਲਾਮ ਆਇਆ ਤੇ ਇਸਲਾਮ ਤੋਂ ਬਾਅਦ ਪੰਜਾਬੀ ਜ਼ੁਬਾਨ ਉੱਤੇ ਹੋਰ ਵੀ ਬਹੁਤ ਸਾਰੀ ਜ਼ੁਬਾਨਾਂ ਦਾ ਅਸਰ ਆਇਆ, ਜਿਵੇਂ ਕਿ ਅਰਬੀ ਹੋ ਗਈ,
ਇਹਦੇ ਉੱਤੇ ਯੂਨਾਨੀ ਜ਼ੁਬਾਨ ਦਾ, ਫਾਰਸੀ ਜ਼ੁਬਾਨ ਦਾ, ਇਹਨਾਂ ਦਾ ਵੀ ਬੜਾ ਅਸਰ ਹੋਇਆ। ਠੀਕ ਹੈ, ਇਹਨਾਂ ਵਿੱਚ ਬਹੁਤ ਸਾਰੇ ਲਫ਼ਜ਼ ਵੀ ਸਾਨੂੰ ਮਿਲਦੇ ਨੇ। ਫੋਰ ਐਗਜ਼ਾਮਪਲ, ਕਾਨੂੰਨ ਹੋ ਗਿਆ, ਉਹ ਯੂਨਾਨੀ ਲਫ਼ਜ਼ ਹੈ। ਤੇ ਫਿਰ ਉਰਦੂ ਦਾ ਵੀ ਆਇਆ ਹੈ ਨਾ ਬਾਅਦ ਦੇ, ਜਦੋਂ ਇੰਡੋ ਪਾਕ ਦੀ ਗੱਲ ਹੁੰਦੀ ਹੈ ਤੇ ਉਹਦੇ ਵਿੱਚ ਵੀ ਜਦੋਂ ਉਰਦੂ ਜ਼ੁਬਾਨ ਆਈ ਹੈ, ਜਿਹੜੀ ਫਾਰਸੀ ਤੋਂ ਕਿਹਾ ਜਾਂਦਾ ਹੈ ਨਿਕਲੀ ਹੈ, ਤੇ ਉਰਦੂ ਦੇ ਵੀ ਬਹੁਤ ਸਾਰੇ ਜ਼ੁਬਾਨ ਪੰਜਾਬੀ ਜ਼ੁਬਾਨ ਨੇ ਆਪਣੇ ਅੰਦਰ ਸਮੋ ਲਏ ਨੇ। ਅੱਛਾ, ਕਾਨੂੰਨ ਲਿਖਿਆ ਜਾਂਦਾ ਹੈ ਕਾਫ ਅਲੀ ਕਾਫ ਅਲਿਫ ਕਾ ਨਾਲ ਯੂਨਾਨੀ ਜ਼ੁਬਾਨ ਵਿੱਚ, ਲੇਕਿਨ ਕਾਨੂੰਨ ਆਉਂਦਾ ਪੰਜਾਬੀ ਵਿੱਚ ਸਫੂਫ ਸੋਫੂਸ ਸੋਰੀ ਸੂਫੀ ਆਉਂਦਾ ਪੰਜਾਬੀ ਵਿੱਚ, ਤੇ ਸੋਫੂਸ ਹੈ ਜੀ ਯੂਨਾਨੀ ਵਿੱਚ। ਫਿਰ ਇਸੇ ਤਰ੍ਹਾਂ ਬਲਗਮ ਪੰਜਾਬੀ ਦਾ ਲਫ਼ਜ਼ ਹੈ ਤੇ ਫਲਗਮ ਜਿਹੜਾ ਯੂਨਾਨੀ ਲਫ਼ਜ਼ ਹੈ। ਇਸ ਤਰ੍ਹਾਂ ਕਰ ਕਰਕੇ ਬਹੁਤ ਸਾਰੇ ਲਫ਼ਜ਼ ਪੰਜਾਬੀ ਜ਼ੁਬਾਨ ਨੇ ਆਪਣੇ ਅੰਦਰ ਲਏ ਨੇ। ਫਿਰ ਇਹਦੇ ਉੱਤੇ ਅਰਬੀ ਜ਼ੁਬਾਨ ਦਾ ਵੀ ਚੋਲਾ ਪਿਆ ਹੈ, ਉਹਦਾ ਵੀ ਰੰਗ ਚੜਿਆ, ਤਸਬੀਹ ਤਰਾਵੀ। ਠੀਕ ਹੈ, ਅਰਬੀ ਲਫ਼ਜ਼ ਨੇ, ਪਰ ਪੰਜਾਬੀ ਵਿੱਚ ਤਰਾਬੀ ਤੇ ਤਸਬੀਹ ਕਿਹਾ ਜਾਂਦਾ ਹੈ। ਗਰੀਬ ਅਰਬੀ ਲਫ਼ਜ਼ ਹੈ ਪਰ ਗਰੀਬ ਕਿਹਾ ਜਾਂਦਾ ਹੈ ਪੰਜਾਬੀ ਵਿੱਚ। ਫਾਰਸੀ ਵੀ ਹੈ ਜੀ, ਕੁਰਤਾ ਪੰਜਾਬੀ ਤੇ ਫਾਰਸੀ ਦੋਵੇਂ ਵਿੱਚ ਕੁਰਤਾ ਹੈ। ਸ਼ਾਬਾਸ਼ ਫਾਰਸੀ ਵਿੱਚ ਵੀ ਹੈ ਤੇ ਪੰਜਾਬੀ ਵਿੱਚ ਵੀ ਹੈ। ਦੰਗਲ ਜਿਵੇਂ, ਉਹ ਵੀ ਦੋਵਾਂ ਵਿੱਚ ਇੱਕੋ ਹੀ ਵਰਡ ਹੈ। ਹੁਣ ਪੰਜਾਬੀ ਲਫ਼ਜ਼ ਦਾ ਇਰਤਕਾ ਕਦੋਂ ਹੋਇਆ, ਜਿਹਨੂੰ ਅਸੀਂ ਪੰਜਾਬੀ ਕਹਿੰਦੇ ਹਾਂ, ਇਹ ਕਦੋਂ, ਇਹ ਲਫ਼ਜ਼ ਕਦੋਂ ਜੰਮਿਆ? 10ਵੀਂ ਸਦੀ ਈਸਵੀ ਦੇ ਮੋਰਖੁਲ ਮੌਸੂਦੀ ਨੇ ਤੇ ਜਗਰਾਫੀਏਦਾਨ ਇਬਨੇ ਹੋਕਲ ਨੇ ਇਹਨੂੰ ਜਿਹੜਾ ਪਹਿਲੀ ਵਾਰ ਮੁਲਤਾਨੀ ਆਖਿਆ ਸੀ, ਤੇ ਅਲ ਬੈਰੂਨੀ ਨੇ ਇਹਨੂੰ ਅਲ ਹਿੰਦੀਆ ਲਿਖਿਆ ਤੇ ਲਾਹੌਰੀ ਵੀ ਆਖਿਆ। ਫਿਰ ਅਮੀਰ ਖੁਸਰੋ ਨੇ ਲਾਹੌਰੀ ਦਾ ਨਾਂ ਦਿੱਤਾ ਇਹਨੂੰ, ਤੇ ਅਬੁਲ ਫਜ਼ਲ ਨੇ ਆਇਨੁਲ ਅਕਬਰੀ ਵਿੱਚ ਇਹਨੂੰ ਮੁਲਤਾਨੀ ਲਿਖਿਆ। ਤੇ ਸਭ ਤੋਂ ਪਹਿਲਾ ਜਿਹੜਾ ਇਹਨੂੰ ਪੰਜਾਬੀ ਕਿਹਾ ਜਾ ਗਿਆ ਲਫ਼ਜ਼, ਉਹ ਹਾਫਿਜ਼ ਬਰਖੋਦਾਰ ਰਾਂਝਾ ਨੇ ਵਰਤਿਆ। ਠੀਕ ਹੈ, MCQs ਵਿੱਚ ਵੀ ਆ ਸਕਦਾ ਹੈ ਕਿ ਇਹ ਲਫ਼ਜ਼ ਕਿੰਨੇ ਕਿੰਨੇ ਵਰਤੇ। ਮੁਲਤਾਨੀ ਜਿਹੜਾ ਲਫ਼ਜ਼ ਹੈ ਜੀ, ਉਹ ਆਇਨ ਅਕਬਰੀ ਵਿੱਚ ਜਿਹੜਾ ਨਾ ਅਬੁਲ ਫਜ਼ਲ ਨੇ ਵਰਤਿਆ। ਤੇ ਉੱਤੇ ਅਗਰ ਅਸੀਂ ਗੱਲ ਕਰੀਏ ਜੁਗਰਾਫੀਦਾਨ ਜਿਹੜਾ ਆਪਣੇ ਹੋਕਲ, ਉਹਨੇ ਵੀ ਪਹਿਲੀ ਵਾਰੀ ਵਰਤਿਆ। ਫਿਰ ਅਲ ਬੈਰੂਨੀ ਨੇ ਵੀ ਇਹਨੂੰ ਲਾਹੌਰੀ ਕਿਹਾ ਤੇ ਅਲ ਹਿੰਦੀਆ ਕਿਹਾ, ਪਰ ਉਹ ਥੋੜ੍ਹੀ ਜਿਹੀ ਸ਼ਾਇਦ ਜ਼ਰਾ ਪੁਰਾਣੀ ਹੋ ਜਾਂਦੀ ਹੈ। ਅਮੀਰ ਖੁਸਰੋ ਥੋੜ੍ਹੇ ਨਵੇਂ ਨੇ ਅਲ ਬੈਰੂਨੀ ਤੋਂ, ਤੇ ਇਸ ਕਰਕੇ ਲਾਹੌਰੀ ਲਫ਼ਜ਼ ਜਿਹੜਾ ਅਲ ਬੈਰੂਨੀ ਨੇ ਸੋਰੀ ਅਮੀਰ ਖੁਸਰੋ ਨੇ ਕਿਹਾ, ਤੇ ਮੁਲਤਾਨੀ ਅਬੁਲ ਫਜ਼ਲ ਨੇ ਕਿਹਾ। ਤੇ ਪੰਜਾਬੀ ਲਫ਼ਜ਼ ਜਿਹੜਾ ਪੰਜਾਬੀ ਲਫ਼ਜ਼ ਕਿਹਨੇ ਕਿਹਾ ਜੀ? ਬਰਖੁਰਦਾਰ ਰਾਂਝਾ, ਹਾਫਿਜ਼ ਬਰਖੁਰਦਾਰ ਰਾਂਝਾ ਨੇ। ਇਹਦੇ ਵਿੱਚ ਮੁਗਲਿਆਈ ਦੌਰ ਵੀ ਆਉਂਦੇ, ਕਿਉਂਕਿ ਉਹਦੇ ਉੱਤੇ ਵੀ ਉਰਦੂ ਜ਼ੁਬਾਨ ਜਦੋਂ ਆਈ ਹੈ ਜਾਂ ਹੋਰ ਜ਼ੁਬਾਨਾਂ ਆਈਆਂ ਨੇ, ਤੇ ਪੰਜਾਬੀ ਦੇ ਉੱਤੇ ਉਹਦਾ ਵੀ ਬੜਾ ਅਸਰ ਹੈ। ਇੱਕ ਇਹ ਸਵਾਲ PMS ਵਿੱਚ ਵੀ ਆਉਂਦਾ ਹੈ ਕਿ ਜੀ ਪੰਜਾਬੀ ਉੱਤੇ ਕਿਹੜੀਆਂ ਕਿਹੜੀਆਂ ਜ਼ੁਬਾਨਾਂ ਦਾ ਅਸਰ ਹੈ, ਤੇ ਇਹਦੇ ਵਿੱਚ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ ਤੁਸੀਂ ਉਹ ਵੀ ਲਿਖ ਸਕਦੇ ਹੋ। ਮੁੱਕਦੀ ਗੱਲ ਹੈ, ਇਹਨੂੰ ਇੱਕ ਰੀਡ ਕਰ ਲਈਏ ਜੀ ਇੱਕ ਵਾਰ। ਠੀਕ ਹੈ, ਗੱਲ ਅਖੀਰਲੀ ਹੈ ਜੀ ਕਿ ਉਹ ਸੰਸਕ੍ਰਿਤ ਤੋਂ ਨਹੀਂ ਨਿਕਲੀ, ਸਗੋਂ ਦਰਾਵੜੀ ਬੋਲੀਆਂ ਵਿੱਚੋਂ ਹੈ ਪੰਜਾਬੀ ਜ਼ੁਬਾਨ ਵੀ। ਤੇ ਅੱਗੇ ਜਿਹੜੇ ਨਾ ਥੋੜ੍ਹੇ ਜਿਹੇ ਸ਼ਾਰਟ ਨੋਟਸ ਨੇ ਉਹ ਤੁਸੀਂ ਜ਼ਰਾ ਵੇਖ ਲਿਓ ਤਾਂ ਕਿ ਤੁਹਾਡੀ ਆਸਾਨੀ ਹੋ ਜਾਵੇ। ਠੀਕ ਹੈ, ਰਾਈਟਿੰਗ ਥੋੜ੍ਹੀ ਜਿਹੀ ਗੰਦੀ ਹੈ ਕਿਉਂਕਿ ਮੇਰੀ ਰਾਈਟਿੰਗ ਨਹੀਂ ਹੈ। ਖੈਰ ਵੇਖ ਲਿਓ ਤੁਸੀਂ ਥੋੜ੍ਹਾ ਜਿਹਾ ਸ਼ਾਰਟ ਬੁਲੇਟ ਪੁਆਇੰਟਸ ਨੇ ਕਿਹੜੀ ਕਿਹੜੀ ਜ਼ੁਬਾਨਾਂ ਨੇ, ਨਜ਼ਰੀਏ ਕਿਹੜੇ ਨੇ। ਪਹਿਲੇ ਵੇਖੋ ਜੀ, ਪੁਰਾਣਾ ਨਜ਼ਰੀਆ ਸੀ ਜੀ ਆਰੀਆ ਜ਼ੁਬਾਨ ਦਾ ਸੰਸਕ੍ਰਿਤ ਦੀ ਮੱਤ ਦੇ ਸਨ। ਫਿਰ ਨਵਾਂ ਨਜ਼ਰੀਆ ਜੀ ਉਹ ਗੈਰ ਆਰੀਆ ਜ਼ੁਬਾਨ ਹੋ ਗਈ, ਦਰਾਵੜੀ ਜ਼ੁਬਾਨ ਤੋਂ ਨਿਕਲੀ ਹੈ। ਫਿਰ ਬਰਸਗੀਰ ਹਿੰਦੁਸਤਾਨ ਦੀ ਤਾਰੀਖ ਦਾ ਆਗਾਜ਼ ਆਰੀਆ ਤੋਂ ਹੋਇਆ, ਫਿਰ ਆਰੀਆ ਦੀ ਜ਼ੁਬਾਨ ਸੰਸਕ੍ਰਿਤ ਸੀ, ਇਸ ਤਰ੍ਹਾਂ ਦੀ। ਫਿਰ ਇਸ ਲਈ ਇਹਨੂੰ ਕਿਹਾ ਜਾਂਦਾ ਜੀ ਸੰਸਕ੍ਰਿਤ ਵਿੱਚੋਂ ਨਿਕਲੀ ਹੈ। ਫਿਰ ਆ ਜਾਂਦੇ ਜੀ ਹੋਰ ਵੀ ਨਜ਼ਰੀਏ ਨੇ। ਦੂਜਾ ਹੈ ਜੀ ਗੈਰ ਆਰੀਆ ਜ਼ੁਬਾਨ, ਉਹ ਨਵਾਂ ਨਜ਼ਰੀਆ ਹੈ, ਬਰਸਗੀਰ ਦੀ ਕਦੀਮ ਜ਼ੁਬਾਨ ਹੈ, ਦਰਾਵੜੀ ਦੇ ਕੁੰਬੇ ਵਿੱਚ ਹੈ। ਬਰਸਗੀਰ ਆਰੀਆਵਾਂ ਦੀ ਕੌਮ ਦੇ ਆਉਣ ਤੋਂ ਪਹਿਲੇ ਸੀ ਦਰਾਵੜੀ ਜਿਹੜੀ ਕੌਮ ਹੈ। ਠੀਕ ਹੈ, ਇਹ ਥੋੜ੍ਹਾ ਜੀ ਤੁਸੀਂ ਰੀਡ ਆਊਟ ਕਰ ਲਿਓ ਜੀ।
वीडियो तुसी पॉज करके भी वेख सकते हो। ठीक है, कोई सवाल नहीं समझ आता, कोई गल नहीं समझ आती तो मैंने पूछ लियो। ओके, अल्लाह हाफिज।